अस्सलामु अलैकुम। अल्लाह ताला के रहम व करम से फजल के साथ शुक्र के साथ आज का व्लॉग करते शुरू। मोहम्मद अली आपकी वीडियो में आते दुआ करता हूँ सब लोग ठीक होंगे। काम कर रहे थे, हाथ को थोड़े बहुत साफ किए, चेहरे से आपको पता लग रहा होगा जो गंदा हुआ था। बहुत ज़्यादा काम था, ये पहले ब्लॉग में भी आपको दिखाया कि काम बहुत ज़्यादा गंदा था। ये सारा साफ़ कर रहा हूँ, ये भी सारा साफ़ किया है, इसको भी सारे को साफ़ किया है। तो आज का काम यही है, जुमान वो लगा हुआ है, वो कुछ चीज़ उसने साफ़ करके इधर रख दिया, तो मैं इसके साथ लगा हुआ था कि मैं क्या अपनी हिम्मत बढ़ाएँ, स्पीड से अच्छे से जल्द जल्दी साफ़ करने की छुट्टी करेंगे। तो वो भी मशीन साफ, ये इसका ऊपर वाला हिस्सा है, ये भी सारा साफ़ करना है। ये नीचे जितनी भी सारी रबड़ है, तो फैंस को अलग अलग के सारे गंदे हो गए हैं, सारी उतारी है इसके ऊपर से। जो डॉक्टर ग्लव्स वगैरह इस्तेमाल करते हैं वो हैं, तो कोई प्लास्टिक के जूते वगैरह ऐसे फिर अपने वगैरह सारा कुछ इसमें जो ना क्रश होता है, बाद में जो है ना कि मटीरियल साफ बनता है। तो ये सिर्फ स्टार्ट का काम करती है, जो क्रश करती है, मेल्ट करती है उसके लिए। तो हम लोगों ने इसके अब खोला है, सारा सफाई सफी की है, बैरिंग शेरिंग इसके धोए हैं, बैरिंग शेरिंग जो हमारे इधर पड़े हुए हैं, ये कप हैं, जैसे बैरिंग वगैरह निकाले हुए हैं जिन्होंने पहले काम किया है। आप देख सकते हैं क्या हालत थी, ये काम कैसे किया उन्होंने, कि ये वेल्डिंग किया हुआ उन्होंने सारा, इतना इतना अच्छे से काम नहीं किया हुआ। तो ये भी अंदर से सिर्फ वेल्डिंग किया हुआ है, कि इधर कॉलर लगी हो अच्छे से, ये कॉलर लगी हो जो जैसे हम पुलियों को शिपों वगैरह को कॉलर लगाते हैं, वो ऐसे कॉलर लगी हो तो अच्छा हो जाता काम। ये भी सारी वेल्डिंग की हुई है, ये इसके बैरिंग निकले हुए हैं, बैरिंगों का भी निशान वैसे ही है जैसे वगैरह, ये देख सकते हैं डब कब भी लगे हुए हैं। ये सारे उसके सामान हैं, हमने धो रहे हैं, साथ साथ निकाल रहे हैं। तो मजीद बैठा हुआ है सामने, वो साफर कर रहा था, तो चाची निगरानी से लगा हुआ स्क्रीन पर आ रहा है। तो जुमान साहब ने कुल्फी भी पी, जुमान साहब कुल्फी खाने, मैं भी खाना, नाल नाल अपनी सफाई करने के लिए, क्योंकि गंद मंद साडा वाहवा पिया होया है, मकान है तो फिर सानू छुट्टी होनी है। तो दूजे असी काम नाल नाल करांगे, बाकी साथ ही गए साइड से ओकेशन फिरन तुरन लिए बाहर, क्योंकि काम घट से, तो कहते चलो मैं बाहरों घूम फिर आवा, तो असी लगे हुए अपने काम में सारे, क्योंकि काम बहुत ही गंदा है, हाथ उत्ते हूँ धो के आए, क्योंकि मैं चल खा पी लीए, कुछ थोड़ा सांस ले लीए, गर्मी बड़ी है, मौसम भी गर्म है, बाहर ठंडी हवा चल रही है, लेकिन सानू इतने कोई नहीं लग रही, क्योंकि साढ़े साइडों के दुआरा ने दो साइडों तो अंदर बंद है, कि हवा अंदर नहीं आती है, सारा जो बाहर मौसम थोड़ा ठंडा होया सही है, लेकिन सानू इतने महसूस नहीं है जो हो रहा। तो असं हूँ अपनी सफाई वगैरह मुकम्मल करा, इंशाला अगर चलेंगे, फिर लाल मैं कुल्फी खा ला, मैं भी मैंगो कुल्फी है मेरे को, और ਤੇ ਚਲੋ ਫਿਰ ਇਨਸ਼ਾਅੱਲਾ ਬਾਅਦ 'ਚ ਮੁਲਾਕਾਤ ਕਰਨੇ ਜ਼ਰਾ, ਖਾ ਪੀ ਲਈਏ ਤਾਂ ਜ਼ਰਾ ਕੰਮ ਨੂੰ ਥੋੜ੍ਹਾ ਜਿਹਾ ਮਾਂਡਾ ਲਾ ਲਈਏ। ਜੀ ਵਿਊਵਰ ਦੇਖ ਸਕਦੇ ਹੋ, ਹੁਣ ਮੈਨੂੰ ਮਿਲ ਕੇ ਸੁਣਿਆ ਪੀਸ, ਪਹਿਲਾਂ ਇਹਨਾਂ ਮੈਂ ਮਿਲਣ ਕਰਕੇ ਛੋਟਾ ਕੀਤਾ, ਅਤੇ ਇਹ ਹੁਣ ਜਿਹੜੇ ਇਹਨਾਂ ਸਰਾਖ ਹਾਰ ਕਰ ਕੀਤੇ ਨੇ, ਅਤੇ ਇਹਦੇ ਵਿੱਚ ਵੀ ਇਹਨਾਂ ਨੇ ਲੋਹੇ ਦੀਆਂ ਤਾਰਾਂ ਕੱਢ ਕੇ ਅੱਗੇ ਨੱਟ ਲਾ ਲੈਣੇ ਨੇ, ਇਹ ਜਗ੍ਹਾ 'ਤੇ ਮੈਂ ਇੱਕ ਰਾਡ ਬਣਾਉਣਾ ਹੁਣ 7 ਇੰਚ ਲੰਮਾ, ਅਤੇ ਉਹ ਵੀ ਬਣਾਉਣਾ ਇਨਸ਼ਾਅੱਲਾ, ਨਾਲ ਤੁਹਾਨੂੰ ਦਿਖਾਉਣਾ ਕਿ ਕਿਸਾ ਕੰਮ ਕਰੇਗਾ, ਕੀ ਕਿੰਨਾ ਕਰਨਾ। ਚੰਦ ਦਿਨ ਪਹਿਲੇ ਨਾ ਉਹ ਤਾਰਾਂ ਆਈਆਂ ਸਨ ਸਾਡੇ ਕੋਲ, ਇਸ ਟਾਈਮ ਨਾਲ ਗਰੈਂਡਰ ਵਗੈਰਾ ਚੱਲ ਰਹੀ ਹੈ, ਇਸ ਵੇਲੇ ਤਾਂ ਸ਼ੋਰ ਬਹੁਤ ਜ਼ਿਆਦਾ, ਜ਼ਮਾਨ ਅਜੇ ਦੂਜੇ ਕੰਮ ਨੂੰ ਅਜੇ ਲੱਗਾ ਹੋਇਆ ਕਰ ਰਿਹਾ, ਉਹ ਸਾਹਮਣੇ ਲੱਗਾ ਹੋਇਆ ਜ਼ਮਾਨ, ਉਹ ਆਪਣਾ ਕੰਮ ਅਜੇ ਤੱਕ ਕਰ ਰਿਹਾ, ਅਤੇ ਮੈਂ ਉਹਦੇ ਨਾਲ ਹੈਲਪ ਕੀਤੀ ਜਿੰਨੀ ਹੋ ਸਕੀ, ਬਾਕੀ ਅੱਜ ਜਾ ਕੇ ਸਫਾਈ ਸਫੂਈ, ਅਤੇ ਇਹਨੂੰ ਕੋ ਜਦੋਂ ਇਹ ਛੁੱਟੀ ਕਰੇਗਾ ਉਸ ਤੋਂ ਬਾਅਦ ਮੈਂ ਸਾਰੀ ਸਫਾਈ ਕਰਾਂਗਾ, ਅੱਜ ਮੈਂ ਜਗ੍ਹਾ ਗੰਦ ਹੈ ਸਾਰਾ ਮੋਰ ਚੁੱਕ ਕੇ ਬਾਹਰ, ਅਤੇ ਬਾਕੀ ਹੁਣ ਮੇਰੇ ਕੋਲ ਆਇਆ ਹੈ ਕਿਆ ਕਲੀਅਰ ਕਰਨਾ, ਸਾਫ ਹੀ ਰਿਗਿਆ ਬਾਹਰ, ਜ਼ਰਾ ਉਹਨਾਂ ਕਾਲ ਵੀ ਨਹੀਂ ਕੀਤੀ ਕਿ ਐਮਰਜੈਂਸੀ ਚਾਹੀਦਾ, ਇਹ ਸ਼ਾਮ ਨੂੰ ਅੱਜ ਲੈ ਕੇ ਜਾਣਾ। ਸੁਰਾਖ ਹਾਰ ਪਰ ਕੀਤੇ ਨੇ ਦੋਵੇਂ, ਸੈਂਟਰ ਵਾਲਾ ਸੁਰਾਖ ਨਹੀਂ ਹਾਰ ਪਰ ਕੀਤਾ, ਫਿਰ 8 mm ਦਾ ਮੂਸ ਮਾਰਿਆ ਹੋਇਆ ਚੂੜੀ ਪਾਈ ਹੈ,
ਕਿ ਇਹਦੇ 'ਚ ਕੱਸ ਕੇ ਅਤੇ ਉਹ ਟੀ ਬਣ ਜਾਏਗੀ ਅਤੇ ਉਹ ਖਿੱਚਣਗੇ ਬਾਹਰ ਨੂੰ, ਅਤੇ ਉਹਨਾਂ ਦੀਆਂ ਤਾਰਾਂ ਜਿਹੜੀਆਂ ਨਾ ਜਿੰਨੀਆਂ ਐਡਜਸਟਮੈਂਟ ਕਰਨੀ ਹੋਏ ਉਹਦੇ ਹਿਸਾਬ ਨਾਲ ਹੋ ਜਾਏਗੀ। ਅਤੇ ਹੁਣ ਇਹ ਇੱਕ ਪੀਸ ਲੈ ਗਿਆ, ਇਹਨੂੰ ਵੀ ਨਾਲ ਹੀ ਤਿਆਰ ਕਰਨੇ ਕਰਕੇ ਇਹ ਰਾਡ ਬਣਾ ਕੇ ਓਕੇ ਕਰਨੇ ਇਹਨੂੰ, ਅਤੇ ਚਲੋ ਹੁਣ ਇਹਨੂੰ ਕਲੀਅਰ ਕਰੀਏ। ਜੀ ਜੀ ਵਿਊਵਰ, ਜਿਹੜੀਆਂ ਮੈਂ ਟੀਆਂ ਬਣਾ ਰਹੀ ਸੀ ਉਹ ਮੇਰੀ ਬਣ ਗਈਆਂ ਨੇ। ਅੰਦਰ ਸਾਈਡ 'ਤੇ ਚੂੜੀ ਪਾਈ ਹੈ ਅਤੇ ਟੀ ਬਣ ਗਈ ਮੇਰੀ ਸਾਰੀ, ਇਹਨੂੰ ਯੈਲੋ ਰੰਗ ਮਾਰਦੇ ਨੇ ਹੁਣ, ਅਤੇ ਘਿਓ ਗਿਆ, ਇਹ ਦੋਨੋਂ ਪੀਸ ਬਣ ਗਏ ਨੇ। ਇਹ ਜਿਹੜਾ ਕੋਈ ਸੁਰਾਖ ਖੁੱਲ੍ਹੇ ਛੱਡੇ ਨੇ ਇਹਦੇ ਵਿੱਚ ਦੀ ਤਾਰ ਲੰਘਾਉਣਗੇ, ਲੰਘਾ ਕੇ ਅਗਲੇ ਸਾਨੂੰ ਕੱਸ ਕੇ ਅਤੇ ਆਪਣਾ ਇੰਜ ਕਰਕੇ ਖਿੱਚ ਲੈਣਗੇ। ਅਤੇ ਬਾਕੀ ਇਹਦਾ ਕੰਮ ਜਿਹੜਾ ਕਰ ਰਿਹਾ ਸੀ ਬਹੁਤ ਜ਼ਿਆਦਾ ਖਲਾਰਾ ਪਿਆ, ਹੁਣ ਮੇਰਾ ਕੰਮ ਰਹਿ ਗਿਆ ਸਾਰੀਆਂ ਟਾਕੀਆਂ ਟੂਕੀਆਂ ਸਾਰੀਆਂ ਇਕੱਠੀਆਂ ਕਰਕੇ ਅਤੇ ਇਹ ਜਗ੍ਹਾ ਸਾਰਾ ਝਾੜੂ ਮਾਰਨਾ, ਸਾਫ਼ ਸੁਥਰਾ ਕਰਨਾ ਹੁਣ। ਅਤੇ ਬਾਕੀ ਜ਼ਮਾਨ ਚਲਾ ਗਿਆ, ਕਹਿੰਦਾ ਮੈਂ ਥੱਕ ਗਿਆ ਬਹੁਤ ਜ਼ਿਆਦਾ, 5 ਵਜੇ ਚਲੇ ਗਏ, 5:30 ਹੋ ਗਏ ਨੇ, ਅਤੇ ਮੇਰੀਆਂ ਟੀਆਂ ਛੀਆਂ ਬਣ ਗਈਆਂ। ਮੈਂ ਜ਼ਰਾ ਇਹਨਾਂ ਨੂੰ ਰੰਗ ਛੰਗ ਮਾਰ ਕੇ ਅਤੇ ਓਕੇ ਕਰਨਾ ਕਰਕੇ, ਅਤੇ ਫਿਰ ਬਾਅਦ 'ਚ ਇਨਸ਼ਾਲਾ ਜਿਹੜੀ ਸਫਾਈ ਸਾਰੀ ਕਲੀਅਰ ਕਰਾਂਗੇ ਸਫਾਈ ਕਰਕੇ, ਅਤੇ ਫਿਰ ਅਸੀਂ ਵੀ ਛੁੱਟੀ ਕਰਾਂਗੇ ਕਿਉਂਕਿ ਉਸ ਤੋਂ ਪਹਿਲਾਂ ਛੁੱਟੀ ਕੀਤੀ ਅਤੇ ਸਵੇਰੇ ਆ ਕੇ ਫਿਰ ਕਰਨੀ ਪੈਣੀ। ਸਵੇਰੇ ਜਿਹੜਾ ਨਾ ਗੰਦ ਬਹੁਤ ਨਜ਼ਰ ਆਉਣ ਰਿਹਾ, ਇਸ ਮਾਰਿਆਂ ਕਿ ਮੈਂ ਇਹਨੂੰ ਹੁਣ ਹੀ ਖਤਮ ਕਰ ਦੇਵਾਂ ਗੰਦ ਨੂੰ, ਅਤੇ ਕਿਉਂਕਿ ਹੁਣ ਤਾਂ ਕੰਮ ਵਾਲੇ ਕੱਪੜੇ ਪਾਏ ਹੋਏ ਨੇ, ਅਤੇ ਚੇਂਜ ਕਰਾਂਗੇ ਨਹਾ ਨਹੂ ਕੇ ਫਰਜ਼ੇ, ਪਹਿਲਾਂ ਜਿਹੜੀ ਸਫਾਈ ਹੈ ਸਾਰੀ ਮੁਕੰਮਲ ਕਰੀਏ, ਨਾਲ ਨਾਲ ਆਪਣੀਆਂ ਜਿਹੜੀਆਂ ਟੀਆਂ ਹੋ ਗਈਆਂ ਨੇ ਅਤੇ ਇਹਨਾਂ ਨੂੰ ਰੰਗ ਮਾਰ ਦਈਏ, ਅਤੇ ਉਸਤਾਦ ਹੋਰਾਂ ਨੂੰ ਤਸਵੀਰ ਪਾ ਦਈਏ ਕਿ ਸਾਜੀ ਰੈਡੀ ਹੋ ਗਈਆਂ ਨੇ, ਅਤੇ ਉਸਤਾਦ ਹੋਰੀ ਆ ਕੇ ਅਤੇ ਲੈ ਜਾਣ ਕਿ ਸਾਡੀ ਤਰਫੋਂ ਇਹ ਓਕੇ ਹੋ ਜਾਵੇ ਕੰਮ। ਹੁਣ ਇਹ ਦੇਖ ਸਕਦੇ ਹੋ ਇਸ ਮਾਰੇ ਯੈਲੋ ਕਲਰ ਇਹਨੂੰ ਦੇ ਦਿੰਦੇ ਹਾਂ, ਚੂੜੀਆਂ ਮੈਂ ਇਸ ਮਾਰੇ ਕੱਸ ਲਈਆਂ ਸਨ ਵਿੱਚ ਕਿ ਉਹਨਾਂ ਨੂੰ ਰੰਗ ਨਹੀਂ ਲੱਗੇਗਾ ਅਤੇ ਬਾਅਦ 'ਚ ਟਾਈਟ ਨਹੀਂ ਹੋਣਗੀਆਂ, ਉਹ ਚੂੜੀ ਵਾਲੀ ਜਗ੍ਹਾ ਸਾਫ਼ ਦੀ ਸਾਫ਼ ਰਹੇਗੀ। ਹੁਣ ਮੇਰਾ ਇਹੀ ਕੰਮ ਹੈ ਕਿ ਇਹਨਾਂ ਨੂੰ ਮੈਂ ਜਿਹੜਾ ਨਾ ਰੰਗ ਮਾਰ ਦੇਵਾਂ, ਰੰਗ ਗਿਆ ਹੁਣ ਵੱਜ, ਅਤੇ ਜਦੋਂ ਸਾਦਰੀ ਆਉਣਗੇ ਤਾਂ ਆ ਕੇ ਇਹਨਾਂ ਨੂੰ ਲੈ ਜਾਣਗੇ। ਸਾਡੇ ਵੱਲੋਂ ਰੈਡੀ ਹੋ ਗਈਆਂ ਨੇ, ਅਤੇ ਸੁੱਕਦਾ ਰੰਗ ਤਾਂ ਫਿਰ ਪਲਟਾ ਕੇ ਦੂਜੇ ਪਾਸੇ ਵੀ ਮਾਰ ਲਵਾਂਗੇ। ਉਨੀ ਦੇਰ ਤੱਕ ਜ਼ਰਾ ਆਪਣੀਆਂ ਸਾਈਡਾਂ ਸੂਡਾਂ ਸਾਈਡ ਮੈਟ ਕਰੀਏ, ਸਫਾਈ ਸਫੂਈ ਕਰੀਏ, ਅਤੇ ਕਚਰਾ ਚੁੱਕ ਕੇ ਸਿਰਫ ਬਾਹਰ ਜਿਹੜੇ ਛਾਪਰ ਭਰੇ ਨੂੰ ਭਰੇ ਇੱਥੇ ਰੱਖ ਦਿੰਦੇ ਹਾਂ। ਅਤੇ 1-2 ਦਿਨ ਤੱਕ ਬੋਸ ਨੂੰ ਆਡਦੇ ਨੇ ਕਿ ਉਹ ਟਰਾਲੀ ਬਣਾਏ ਸਕਰੈਪ ਵਾਲੀ, ਅਤੇ ਉਹਦੇ 'ਚ ਪਾ ਕੇ ਗੰਦ ਬੰਦ ਬਾਹਰ ਸੁੱਟਾਂਗੇ, ਅਤੇ ਇੱਕ ਵਾਰੀ ਲੈ ਕੇ ਤੁਰ ਜਾਏਗੀ ਦੁਬਾਰਾ ਵਰਕਸ਼ਾਪ ਦੀ, ਫਿਰ ਸਫਾਈ ਓਕੇ ਹੋ ਜਾਏਗੀ। ਅਤੇ ਫਿਲਹਾਲ ਜਿਹੜਾ ਮੈਂ ਇਹਨੂੰ ਜ਼ਰਾ ਸਫਾਈ ਕਰਨੀ ਸ਼ੁਰੂ ਕਰਾਂ ਕਿਉਂਕਿ ਸਾਰੇ ਚਲੇ ਗਏ, ਛੁੱਟੀ ਕਰ ਲਈ, ਸਾਰੀਆਂ ਮਸ਼ੀਨਾਂ ਬੰਦ ਹੋ ਗਈਆਂ ਨੇ, ਅਤੇ ਇਸ ਮਾਰੇ ਸ਼ੋਰ ਨਹੀਂ ਜ਼ਿਆਦਾ ਆ ਰਿਹਾ ਕਿਉਂਕਿ ਮਸ਼ੀਨਾਂ ਬੰਦ ਨੇ ਸਾਰੇ। ਜ਼ਮਾਨ ਅਤੇ ਚਾਚੂ ਇਮਰਾਨ ਘਰ ਚਲੇ ਗਏ ਨੇ, ਸੰਘਾਈ ਵੀ ਸੀ ਇੱਥੋਂ 12-13 ਕਿਲੋਮੀਟਰ ਸਵੇਰ ਦੇ, ਅਤੇ ਨਵੀਰ ਸਾਹਿਬ ਉੱਥੇ ਹਾਂਡੀ ਪਕਾ ਰਹੇ ਨੇ, ਅਤੇ ਮੈਂ ਵੀ ਅੱਜ ਪਕਾਉਣੀ, ਮੇਰੀ ਦਿਲ ਕਰ ਰਿਹਾ ਕਿ ਅੱਜ ਮੈਂ ਕੋਈ ਕੜੀ ਪਕੌੜਾ ਵਗੈਰਾ ਬਣਾਵਾਂ, ਅਤੇ ਵੇਨੇ ਸੂਰਤ ਹਾਲ ਟਾਈਮ ਟੇਬਲ ਦੀ ਕੀ ਬਣਦੀ ਉਸ ਹਿਸਾਬ ਨਾਲ ਕਰਾਂਗੇ ਨਹੀਂ। ਅਤੇ ਫਿਲਹਾਲ ਆਪਣੀ ਸਫਾਈ ਤਾਂ ਮੁਕੰਮਲ ਕਰੀਏ, ਇਹ ਓਕੇ ਹੋ ਗਿਆ, ਚੱਲ ਕੇ ਹੁਣ ਸਫਾਈ ਕਰੀਏ, ਸਫਾਈ ਕਰਕੇ ਤਾਂ ਫਿਰ ਬਾਅਦ 'ਚ ਵੇਨੇ ਨੂੰ। ਜੀ ਜੀ ਵਿਊਵਰ, ਦੇਖ ਸਕਦੇ ਹੋ ਸਾਰੀ ਇਹ ਸਫਾਈ ਮੈਂ ਕਰ ਲਈ ਕਲੀਅਰ, ਇਹ ਜਗ੍ਹਾ 'ਤੇ ਜਿੰਨਾ ਵੀ ਗੰਦ ਮੰਦ ਸੀ ਇਹਦੇ ਵਿੱਚੋਂ ਕੱਢਿਆ, ਇਹਦੇ ਤੋਂ ਲਾਇਆ ਜੋ ਕਚਰਾ ਮਚਰਾ ਸਾਰੇ ਬੋਤਲ ਛੋਤਲ ਹਰ ਇੱਕ ਚੀਜ਼ ਨੂੰ ਉਠਾ ਕੇ ਬਾਹਰ ਉਹ ਢੇਰੀ ਲਾ ਦਿੱਤੀ ਗਈ ਹੈ, ਕੋਈ ਛਾਪਰ ਇੱਥੇ ਰੱਖ ਦਿੱਤੇ ਗਏ ਨੇ, ਬਾਕੀ ਉਹ ਢੇਰੀ ਲਾਤੀ ਹੈ। ਕੰਮ 'ਚ ਹੁਣ ਥੱਕ ਗਏ ਬਹੁਤ ਜ਼ਿਆਦਾ ਹੀ, ਹੁਣ ਬਹਿ ਜਾਈਏ 2 ਮਿੰਟ, ਅਤੇ ਇਸ ਤੋਂ ਬਾਅਦ ਨਵੀਰ ਸਾਹਿਬ ਦੇ ਨੇ ਨਹਾਉਣ, ਉਹ ਨਹਾ ਕੇ ਨਿਕਲਦੇ ਨੇ, ਅਸੀਂ ਵੀ ਨਹਾਉਂਦੇ, ਨਹਾ ਕੇ ਕੱਪੜੇ ਚੇਂਜ ਕਰੀਏ, ਨਮਾਜ਼ ਅਸਰ ਪੜਾਂਗੇ, ਅਤੇ ਦੇਖਦੇ ਫਿਰ ਨਮਾਜ਼ ਮਗਰ ਮਸਜਿਦ 'ਚ ਪੜਨ ਜਾਂਦੇ ਕੀ ਸੂਰਤ ਹਾਲ ਹੁੰਦੀ ਹੈ। ਬਾਕੀ ਇਹ ਜਗ੍ਹਾ ਸਾਡੀ ਸਾਰੀ ਕਲੀਅਰ ਹੋ ਗਈ ਹੈ, ਹੁਣ ਉਸਤਾਦ ਵੀ ਆਉਣਗੇ ਸਵੇਰੇ ਫਾਈਨਲ ਕਰਨਗੇ, ਤਾਂ ਵੈਲਡਿੰਗ ਕਰਕੇ ਇਹਨਾਂ ਦੀ ਰਗੜਾਈ ਕਰਨੀ, ਉਂਝ ਕਰਨੀ ਕੀ ਸੂਰਤ ਹਾਲ ਹੈ, ਇਹ ਹੁਣ ਉਹਨਾਂ ਨੂੰ ਹੀ ਕੰਫਰਮ ਹੈ, ਸਾਡੇ ਨਾਲ ਕੋਈ ਗੱਲਬਾਤ ਨਹੀਂ ਹੈ ਜੀ ਹੋਈ। ਅਤੇ ਬਾਕੀ ਅਸੀਂ ਸਾ ਆਪਣੇ ਵੱਲੋਂ ਸਾਰਾ ਰੈਡੀ ਕਰ ਜੀ ਵੀਰ, ਬਾਕੀ ਸਾਰੀ ਕਲੀਅਰ ਹੋ ਗਈ ਹੈ। 2 ਸ਼ਾਫਟਾਂ ਜਿਹੜੀਆਂ ਨੇ ਇਹ ਲੈਦਾ ਨੇ, ਇਹ ਇਸ ਮਸ਼ੀਨ ਦੀਆਂ ਨਹੀਂ ਹੈ, ਇਹ ਮਸ਼ੀਨ ਦੀਆਂ ਲੰਮੀ ਸ਼ਾਫਟ ਹੈ ਜਿਹਨੂੰ ਕਟਰ ਲੱਗੇ ਹੋਏ ਨੇ, ਇਹ ਤਕਰੀਬਨ ਅਸੀਂ ਗਿਣੇ ਸਨ 41 ਕਟਰ ਨੇ। ਜੀ ਜੀ ਵਿਊਵਰ, ਮੈਂ ਦੱਸ ਰਿਹਾ ਸੀ ਕਿ 42-43 ਕਟਰ ਲੱਗੇ ਹੋਏ ਨੇ, ਇਹ ਰਗੜਨੇ ਨੇ ਹੁਣ, ਕੰਫਰਮ ਦੇ ਹਿਸਾਬ ਨਾਲ ਕਿਸੇ ਨਾਲ ਰਗੜਾਉਣੇ ਨੇ ਕੀ ਸੂਰਤ ਹਾਲ ਹੈ। ਬਾਕੀ ਜਿਹੜਾ ਕੰਮ ਸੀ ਮੈਂ ਸਫਾਈ ਮਾਈ ਸਾਰਾ ਕੁਝ ਕਰ ਲਿਆ, ਨਵੀਰ ਸਾਹਿਬ ਵੀ ਨਾਲੇ ਨੇ, ਮੈਂ ਵੀ ਹੁਣ ਚੱਲ ਕੇ ਨਵਾਂ ਮੌਸਮ ਥੋੜ੍ਹਾ ਜਿਹਾ ਖੁਸ਼ਗਵਾਰ ਹੋ ਰਿਹਾ, ਬਾਦਲ ਹੋਏ ਹੋਏ ਨੇ ਅਤੇ ਧੁੱਪ ਵੀ ਨਿਕਲੀ ਹੈ, ਬੱਦਲ ਵੀ ਨੇ ਅਤੇ ਹਵਾ ਵੀ ਜਾ ਰਹੀ ਹੈ,
ਬਸ ਕੁਛ ਮੌਸਮ ਠੰਡਾ ਗਰਮ ਰਹਿੰਦਾ ਮਲੇਸ਼ੀਆ ਦਾ ਇਸ ਤਰ੍ਹਾਂ ਦਾ ਹੀ ਹੈ। ਅਤੇ ਇਸ ਨਾਲ ਸਾਨੂੰ ਦਿਓ ਇਜਾਜ਼ਤ, ਇਨਸ਼ਾਅੱਲਾ ਨੈਕਸਟ ਵਲੌਗ 'ਚ ਫਿਰ ਹਾਜ਼ਰ ਹੋਵਾਂਗੇ। ਦੁਆਵਾਂ 'ਚ ਯਾਦ ਰੱਖਿਓ, ਸੋ ਕੋਈ ਕਿਤੇ ਗਲਤੀ ਮਾਫ਼ ਕਰਨਾ। ਜੋ ਜੋ ਸਾਥੀ ਨਏ ਚੈਨਲ ਨੂੰ ਲਾਈਕ ਸਬਸਕ੍ਰਾਈਬ ਜ਼ਰੂਰ ਕਰਿਓ, ਬੈਲ ਆਈਕਨ ਦਬਾਓ, ਦੋਸਤਾਂ ਨਾਲ ਸ਼ੇਅਰ ਕਰਿਓ ਕਿ ਸਾਡਾ ਕੰਮ ਅੱਛਾ ਲੱਗਦਾ ਅਤੇ ਐਪੀਸੋਡ ਕਰਿਓ। ਮਿਹਰਬਾਨੀ ਤੁਹਾਡੀ, ਬਹੁਤ ਸ਼ੁਕਰੀਆ। ਅਤੇ ਬਾਕੀ ਇਹ ਸਾਰੇ ਕਲੀਅਰ ਨੇ, ਓਕੇ ਹੋ ਗਿਆ। ਟੇਕ ਕੇਅਰ ਫਰੈਂਡ, ਓਕੇ ਫਰੈਂਡ, ਓਕੇ, ਬਾਏ ਬਾਏ।